ਪੰਜਾਬ ਐਮਐਮਡੀ ਦੇ ਕੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰਾਈਡਿੰਗ ਕਰਨ ਦੇ ਸ਼ੌਕੀਨਾਂ ਲਈ ਬਹੁਤ ਵੱਡੀ ਖਬਰ ਲੈ ਕੇ ਆਏ ਹਾਂ ਜੀ। ਜੀ ਹਾਂ ਦੋਸਤੋ, ਰਾਈਡਿੰਗ ਕਰਨ ਦੇ ਲਈ ਤੁਹਾਨੂੰ ਗੋਆ ਤੇ ਮਨਾਲੀ ਵਰਗੇ ਸ਼ਹਿਰਾਂ ਜਾਣ ਦੀ ਲੋੜ ਨਹੀਂ। 27 ਫਰਵਰੀ 2025 ਨੂੰ ਦਾ ਉਦਘਾਟਨ ਹੋ ਚੁੱਕਿਆ ਦੋਸਤੋ। ਹਾਂਜੀ ਦੋਸਤੋ, ਰੋਪੜ ਜ਼ਿਲ੍ਹੇ ਦੇ ਸ਼ਹਿਰ ਚਮਕੌਰ ਸਾਹਿਬ ਵਿੱਚ ਤੁਹਾਨੂੰ ਹੁਣ ਰਾਈਡਿੰਗ ਕਰਨ ਦਾ ਮੌਕਾ ਮਿਲੇਗਾ। ਦਾਸਤਾਨ ਸ਼ਹਾਦਤ ਦੇ ਸਾਹਮਣੇ ਨੀਲੋ ਕਨਾਲ ਦੇ ਵਿੱਚ ਬੋਟਿੰਗ ਹੱਬ ਖੁੱਲ ਚੁੱਕੀ ਹੈ ਅਤੇ ਤੁਸੀਂ ਵੀ ਅੱਜ ਦਾ ਆਨੰਦ ਮਾਣ ਸਕਦੇ ਹੋ।